ਜਸ ਗੱਲ ਬਾਤ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਸਾਰਿਆਂ ਨੂੰ ਅਰਵਿੰਦ ਕੌਰ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਇਟ ਇਜ਼ ਵਨ ਆਫ ਦੋਜ਼ ਟਾਈਮਸ ਜਿਹੜਾ ਕਿ ਬੜਾ ਮੇਰਾ ਫੇਵਰੇਟ ਹੁੰਦਾ ਹੈ ਵੈਨ ਵੀ ਕਨੈਕਟ ਯੰਗਰ ਜਨਰੇਸ਼ਨ ਵਿਦ ਆਰ ਜਨਰੇਸ਼ਨ ਆਈ ਵੁੱਡ ਸੇ ਸੋ ਆਈ ਹੈਵ ਅ ਵੈਰੀ ਸਪੈਸ਼ਲ ਗੈਸਟ ਟੂਡੇ ਤੁਸੀਂ ਬਿਲਕੁਲ ਇੰਤਜ਼ਾਰ ਕਰੋ ਚਾਹ ਕੌਫੀ ਤੁਸੀਂ ਲੈ ਲਈ ਹੋਣੀ ਹੈ ਬੈਠ ਜਾਓ ਘੰਟੇ ਵਾਸਤੇ ਹਿਲਣਾ ਨਹੀਂ ਬਿਲਕੁਲ ਬਿਕੋਜ਼ ਆਈ ਹੈਵ ਅ ਵੈਰੀ ਸਪੈਸ਼ਲ ਗੈਸਟ ਇਨ ਦ ਸਟੂਡੀਓ ਸੋ ਪਲੀਜ਼ ਵੈਲਕਮ ਕਬੀਰ ਸਿੰਘ ਕਬੀਰ ਸਿੰਘ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹਾਊ ਆਰ ਯੂ ਥੈਂਕ ਯੂ ਤੁਸੀਂ ਇੱਥੇ ਆਏ ਯੂ ਨੋ ਇਨ ਪਰਸਨ ਵਿਦ ਯੂ ਨੋ ਇਨਸਪਾਇਰਡ ਕਿ ਤੁਸੀਂ ਬੜੇ ਬਿਜ਼ੀ ਹੈਗੇ ਹੋ ਅੱਜ ਕੱਲ੍ਹ ਬਟ ਡੈਫੀਨੇਟਲੀ ਥੈਂਕ ਯੂ ਸੋ ਮੱਚ ਔਰ ਮੈਂ ਸਾਰਿਆਂ ਨੂੰ ਦੱਸਦਾ ਇਹ ਹੈਗੇ ਨੇ ਸਿੰਗਰ ਕਬੀਰ ਸਿੰਘ ਜੀ ਸੋ ਹੀ ਸਿੰਗਸ ਇਨ ਇੰਗਲਿਸ਼ ਆਈ ਨੋ ਉਹਨਾਂ ਦਾ ਸਰੂਪ ਬਹੁਤ ਸੋਹਣੇ ਲੱਗ ਰਹੇ ਹੀ ਇਜ਼ ਅ ਮਾਡਲ ਟੂ ਬਟ ਯੂ ਨੋ ਇੱਕ ਡਿਫਰੈਂਟ ਜ਼ਰੂਰ ਹੈਗਾ ਕਿ ਇਹ ਅੰਗਰੇਜ਼ੀ ਵਿੱਚ ਜ਼ਿਆਦਾ ਗਾਉਂਦੇ ਨੇ ਬਟ ਇਹਨਾਂ ਤੋਂ ਇਹਨਾਂ ਦੀ ਜਰਨੀ ਕਿਸ ਤਰ੍ਹਾਂ ਇਹ ਸਾਰਾ ਕੁਝ ਸ਼ੁਰੂ ਹੋਇਆ ਮੈਂ ਜ਼ਰੂਰ ਜਾਣਨਾ ਚਾਹਾਂਗੀ ਔਰ ਤੁਸੀਂ ਵੀ ਕੋਈ ਤੁਹਾਡੇ ਮਨ ਵਿੱਚ ਸਵਾਲ ਹੋਏ ਕਾਲ ਜ਼ਰੂਰ ਕਰੋ ਔਰ ਹੋ ਸਕਦਾ ਬੜੇ ਬੰਦੇ ਕਬੀਰ ਨੂੰ ਜਾਣਦੇ ਹੋਣ ਪਹਿਲੇ ਵੀ ਦੇਖਿਆ ਹੋਏ ਬਟ ਅੱਜ ਖੁੱਲ੍ਹ ਕੇ ਅਸੀਂ ਆਪਣੇ ਯੂ ਨੋ ਮੇਰੇ ਲਿਵਿੰਗ ਰੂਮ 'ਚ ਸਾਰੇ ਬੈਠੇ ਹਾਂ ਸੋ ਐਵਰੀਬਡੀ ਹੈਜ਼ ਅ ਚਾਂਸ ਕਮ ਜਸਟ ਕਾਲ ਐਂਡ ਟਾਕ ਟੂ ਕਬੀਰ ਕਬੀਰ ਥੈਂਕ ਯੂ ਫੋਰ ਬੀਂਗ ਹੇਅਰ ਐਂਡ ਆਈ ਐਮ ਵੈਰੀ ਕਿਊਰੀਅਸ ਟੂ ਨੋ ਕਿ ਤੁਸੀਂ ਇੰਨੇ ਯੂ ਨੋ ਯੂ ਯੰਗ ਯੂ ਵੈਰੀ ਹੈਂਡਸਮ ਐਂਡ ਯੂ ਨੋ ਆਈ ਐਮ ਸ਼ੋਰ ਆਫ ਲੋਟ ਆਫ ਫੈਨ ਫੋਲੋਇੰਗ ਇਜ਼ ਆਲਰੇਡੀ ਦੇ ਪਰ ਤੁਸੀਂ ਖਾਸ ਤੌਰ 'ਤੇ ਇੰਗਲਿਸ਼ 'ਚ ਗਾਉਂਦੇ ਹੋ ਆਈ ਹਰਡ ਯੂ ਇਨ ਯੂ ਨੋ ਟਰਬਨ ਡੇ ਆਲਸੋ ਅਤੇ ਕਿਸ ਤਰ੍ਹਾਂ ਕਿੱਥੋਂ ਸ਼ੁਰੂ ਹੋਈ ਕਿ ਬਿਲਕੁਲ ਬਚਪਨ ਤੋਂ ਪਤਾ ਸੀ ਕਿ ਯੂ ਨੋ ਦਿਸ ਇਜ਼ ਵਾਟ ਯੂ ਵਾਂਟ ਟੂ ਡੂ ਬਚਪਨ ਤੋਂ ਪਤਾ ਸੀ ਬਿਕਾਜ਼ ਜੋ ਮੇਰੀ ਫੈਮਿਲੀ ਹੈ ਪ੍ਰਤਾਪ ਬ੍ਰਦਰਸ ਮੈਂ ਵੱਡਾ ਹੋਇਆ ਵੈਸਟਰਨ ਨਿਊਯਾਰਕ ਵਿੱਚ ਅੱਛਾ ਤੇ ਵੈਸਟਰਨ ਨਿਊਯਾਰਕ ਵਿੱਚ ਜ਼ਿਆਦਾ ਸਾਡੀ ਇੰਡੀਅਨ ਕਮਿਊਨਿਟੀ ਨਹੀਂ ਸੀ ਜਦੋਂ ਮੈਂ ਵੱਡਾ ਹੋਇਆ ਅਤੇ ਆਈ ਮੀਨ ਵੱਡੇ ਹੋ ਕੇ ਮੈਂ ਕਲਾਸਿਕਲ ਗੁਰਮਤਿ ਸੰਗੀਤ ਐਵਰੀ ਡੇ ਜਦੋਂ ਉੱਠਦਾ ਸੀ ਵੀਕਐਂਡ ਵਿੱਚ ਅਤੇ ਮਿਊਜ਼ਿਕ ਹੁੰਦਾ ਸੀ ਚਾਹ ਹੁੰਦੀ ਸੀ ਸਵੇਰੇ ਰਲ ਕੇ ਅਸੀਂ ਕੀਰਤਨ ਕਰਨਾ ਉਹ ਮੈਨੂੰ ਬਹੁਤ ਵੱਡਾ ਇਫੈਕਟ ਪਿਆ ਮੇਰੀ ਜ਼ਿੰਦਗੀ ਵਿੱਚ ਤੁਹਾਡੀ ਫੈਮਿਲੀ ਹੈਗੀ ਜਿਹੜੀ ਪਹਿਲੇ ਤੋਂ ਇਸ ਮਿਊਜ਼ਿਕ ਦੇ ਨਾਲ ਜੁੜੀ ਹੋਈ ਹੈ ਹਾਂ ਮਿਊਜ਼ਿਕ ਨਾਲ ਜੁੜੀ ਹੋਈ ਹੈ ਸਾਡੇ 17 ਜਨਰੇਸ਼ਨਸ ਨੇ ਮਿਊਜ਼ਿਕ ਦੇ ਵਾਓ ਸੋ ਮਤਲਬ ਜਿਹੜਾ ਗਲੇ ਦਾ ਹੈਗਾ ਉਹ ਜੈਨੇਟਿਕ ਹੈ ਜੈਨੇਟਿਕ ਇਟਸ ਜੈਨੇਟਿਕ ਦੈਟ ਸੁਰ ਐਂਡ ਤਾਲ ਉਹ ਸਾਡੇ ਅੰਦਰ ਹੈ ਜੀ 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 ਸੋ ਕਿਸ ਤਰ੍ਹਾਂ ਸੋ ਬਚਪਨ ਤੋਂ ਤੁਸੀਂ ਯੂ ਨੋ ਕੀਰਤਨ ਕਰਦੇ ਆਂ ਸੁਣਿਆ ਕੀਰਤਨ ਅਸੀਂ ਸੁਣਿਆ ਅਤੇ ਨਾਲ ਮੈਂ ਆਪਣੇ ਪਾਪਾ ਜੀ ਸੰਤ ਪ੍ਰਤਾਪ ਸਿੰਘ ਮਾਈ ਗ੍ਰੈਂਡਫਾਦਰ ਅਸੀਂ ਉਹਦੇ ਨਾਲ ਕੀਰਤਨ ਕਰਦੇ ਸੀ ਪਰ ਜਦੋਂ ਜਿਸ ਜਗ੍ਹਾ ਪਰ ਮੈਂ ਵੱਡਾ ਹੋਇਆ ਉਹ ਸਾਡਾ ਮੋਸਟਲੀ ਸਾਡੇ ਇੰਗਲਿਸ਼ ਬੱਚੇ ਸੀ ਅਤੇ ਯੂ ਵਰ ਦ ਓਨਲੀ ਵਨ ਮੈਂ ਇਕੱਲਾ ਸਿੱਖ ਸੀ ਉਸ ਸਕੂਲ ਦੇ ਵਿੱਚ ਉਸ ਸੈਸ਼ਨ ਵਿੱਚ ਅਤੇ ਮੈਂ ਆਪਣੀ ਕਮਿਊਨਿਟੀ ਨਾਲ ਜੁੜਿਆ ਰਿਹਾ ਬਾਈ ਡੂਇੰਗ ਮਿਊਜ਼ੀਕਲਸ ਬਾਈ ਡੂਇੰਗ ਕੋਰਸ ਯੂ ਨੋ ਕਲਾਸਿਕਲ ਇੰਗਲਿਸ਼ ਗਾਣੇ ਗਾਣੇ ਅਮੈਰੀਕਨ ਸਟੈਂਡਰਡਸ ਸੋ ਜਦੋਂ ਮੇਰੇ ਅੰਕਲ ਨੇ ਰਵਿੰਦਰ ਪ੍ਰਤਾਪ ਸਿੰਘ ਜਦੋਂ ਮੇਰੇ ਅੰਕਲ ਨੇ ਮੈਨੂੰ ਐਲਵਿਸ ਪ੍ਰੈਸਲੀ ਨੈਕ ਕਿੰਗ ਹੋ ਫਰੈਂਕ ਸਿਨਾਟਰਾ ਦਾ ਮਿਊਜ਼ਿਕ ਸੁਣਾਇਆ ਪਹਿਲੀ ਵਾਰੀ ਮੈਂ 7th ਗ੍ਰੇਡ ਵਿੱਚ ਸੀ 7th ਗ੍ਰੇਡ ਅਤੇ ਉਸ ਮਿਊਜ਼ਿਕ ਨਾਲ ਮੈਨੂੰ ਪਿਆਰ ਹੋ ਗਿਆ ਬਹੁਤ ਜ਼ਿਆਦਾ ਸੋ ਮੇਰੀ ਇੱਕ ਮਨ ਦੀ ਗੱਲ ਸੀ ਇੱਕ ਮੇਰਾ ਅੰਦਰ ਮੇਰੇ ਦਿਲ ਦੀ ਗੱਲ ਸੀ ਕਿ ਮੈਂ ਇੰਗਲਿਸ਼ ਵਿੱਚ ਗਾਵਾਂ ਅਤੇ ਮੇਰੇ ਮਾਂ ਪਿਓ ਨੇ ਪੂਰੀ ਬਲੈਸਿੰਗ ਦਿੱਤੀ ਅਤੇ ਦੇ ਵੈਂਟ ਹੈਂਡ ਇਨ ਹੈਂਡ ਗੁਰਮਤਿ ਸੰਗੀਤ ਕਲਾਸਿਕਲ ਉਹ ਦੇ ਸ਼ੇਅਰ ਅ ਲੋਟ ਆਫ ਸਿਮਿਲੈਰਿਟੀਜ਼ ਸੋ ਉਸ ਗੱਲ ਨਾਲ ਮੈਂ ਵੱਡਾ ਹੋ ਗਿਆ ਵਾਓ ਸੋ ਦੈਟਸ ਬੜੀ ਵੱਡੀ ਗੱਲ ਹੈ ਕਿ ਯੂ ਨੋ ਐਸੇ ਘਰਾਣੇ ਦੇ ਵਿੱਚੋਂ ਕੋਈ ਰੈਜ਼ਿਸਟੈਂਸ ਨਹੀਂ ਮਿਲੀ ਕਿ ਯੂ ਨੋ ਇਹ ਡ੍ਰਿਫਟ ਕਿਉਂ ਹੋ ਰਿਹਾ ਇੰਗਲਿਸ਼ ਕਿਉਂ ਗਾ ਰਿਹਾ ਆਪਣਾ ਪੰਜਾਬੀ ਦੇ ਵਿੱਚ ਕੀਰਤਨ ਕਿਉਂ ਨਹੀਂ ਕਰ ਰਿਹਾ ਐਸਾ ਕੁਛ ਫੇਸ ਨਹੀਂ ਕੀਤਾ ਫੈਮਿਲੀ ਦੇ ਵਿੱਚ ਰੈਜ਼ਿਸਟੈਂਸ ਨਹੀਂ ਆਈ ਸਗੋਂ ਇਨਕਰੇਜਮੈਂਟ ਮਿਲੀ ਹੈ ਕਿ ਜੋ ਮਿਊਜ਼ਿਕ ਹੁੰਦਾ ਉਹ ਮਿਊਜ਼ਿਕ ਹੁੰਦਾ ਇਫ ਤੁਹਾਡੀ ਸੋਚ ਅੱਛੀ ਹੋਏ ਤੁਹਾਡੇ ਕੋਲ ਟੈਲੈਂਟ ਹੋਏ ਦੇ ਯੂ ਨੋ ਯੂ ਸ਼ੁੱਡ ਡੂ ਇਟ ਯੂ ਸ਼ੁੱਡ ਹੈਵ ਦੈਟ ਇਨਕਰੇਜਮੈਂਟ ਜੀ ਸੋ ਤੁਸੀਂ ਖਾਸ ਤੌਰ 'ਤੇ ਕਿਹਾ ਫੈਮਿਲੀ ਤੋਂ ਨਹੀਂ ਮਿਲੀ ਬਾਹਰੋਂ ਕਿਤੋਂ ਮਿਲੀ ਬਾਹਰੋਂ ਮਿਲ ਜਾਂਦੀ ਹੈ ਜਦੋਂ ਲੋਕ ਸੁਣਦੇ ਨੇ ਕਿ ਮੈਂ ਪੱਗ ਯੂ ਨੋ ਪੱਗ ਪਾ ਕੇ ਸਰਦਾਰ ਹੋ ਕੇ ਗਾਉਂਦਾ ਪਿਆ ਲੋਕ ਸੋਚਦੇ ਨੇ ਇਹ ਪਹਿਲੇ ਪੰਜਾਬੀ ਵਿੱਚ ਗਾਏਗਾ ਹਿੰਦੀ ਵਿੱਚ ਗਾਏਗਾ ਐਕਸਪੈਕਟੇਸ਼ਨ ਬੰਦੇ ਦੀ ਉਹ ਹੁੰਦੀ ਹੈ ਕਿ ਉਸ ਪੰਜਾਬੀ ਹਿੰਦੀ ਵਿੱਚ ਗਾਏ ਪਰ ਜਦੋਂ ਲੋਕ ਸੁਣਦੇ ਨੇ ਕੁਝ ਫੋਰ ਐਗਜ਼ਾਮਪਲ ਜੇਰੇ ਟਰਬਨ ਡੇ ਸੀ ਨਿਊਯਾਰਕ ਸਿਟੀ ਵਿੱਚ ਪਰਫੋਰਮੈਂਸ ਤੋਂ ਬਾਅਦ ਕਿੰਨੇ ਲੋਕਾਂ ਨੇ ਆ ਕੇ ਕਿਹਾ ਕਿ ਅਸੀਂ ਕਦੀ ਸੋਚਿਆ ਨਹੀਂ ਹੋਇਆ ਕਿ ਸਿੱਖ ਹੋ ਕੇ ਕੋਈ ਜੈਜ਼ ਗਾਉਂਦਾ ਪਿਆ ਕੋਈ ਅਮੈਰੀਕਨ ਸਟੈਂਡਰਡ ਗਾਉਂਦਾ ਪਿਆ ਦੈਟ ਪਰਸੈਪਸ਼ਨ ਇਜ਼ ਦੈਟ ਇਜ਼ ਮਾਈ ਕੋਸ਼ਿਸ਼ ਐਜ਼ ਐਨ ਆਰਟਿਸਟ ਕਿ ਉਸ ਪਰਸੈਪਸ਼ਨ ਨੂੰ ਚੈਲੰਜ ਕਰਨਾ ਓਕੇ ਕਿ ਇਫ ਯੂ ਕੈਨ ਸਿੰਗ ਇਨ ਅ ਡਿਫਰੈਂਟ ਲੈਂਗੁਏਜ ਯੂ ਨੋ ਇਟ ਬ੍ਰਿੰਗਸ ਮੋਰ ਅਟੈਂਸ਼ਨ ਟੂ ਸਿੱਖੀ ਅਤੇ ਆਈ ਥਿੰਕ ਦੈਟਸ ਵੈਰੀ ਇੰਪੋਰਟੈਂਟ ਵਾਓ
सो बहुत वधिया. प्लीज़ सारे जो कोई सवाल होए कबीर तो ज़रूर पूछो. बट जो मेरा नेक्स्ट सोच विचार है कबीर के, तुसी इस जड़ी जर्नी दे विच तुसी कदों थानू पता लग्या कि मैं सिंगर एज अ प्रोफेशनल होना, यू नो बाकी सारी पढ़ाई भी कीती होनी है, सो हाउ डू यू, व्हेन वाज द टाइम? हाँ जी, सो मैं अपनी पढ़ाई पूरी खत्म कीती, मैं सुनी जेनेसी हो गया न्यूयॉर्क स्टेट दे विच. फर्स्ट ऑफ ऑल मैं ब्लूमबर्ग विच काम कीता 3 साल as an analyst, sales. So you went in finance? Finance, which मैं पढ़ाई की थी. Then मैं New York City move आया. उधर विच भी मुश्किल आई है ना, but you know, professional बनना, अपने कार्ड नो छड़ना, New York City, different शहर नो move होना. But that was a wonderful opportunity. But जो तो मेरा तीसरा साल होया, then I turned, I think 25. My आत्मा, my दिल wasn't very खुश. Then at that time, एक मेरी मन की गल सी, आई वॉन्ट डू म्यूजिक, दिस माई इंटायर लिनीएज, जो साड़ी प्रताप की लिनीएज है, वी हैव ऑल बीन म्यूजिशियंस, आई वॉन्ट टू कैरी दैट इन टू द नेक्स्ट जनरेशन, बट नॉट टू डू कीर्तन और टू डू हिंदू, यू नो, हिंदी म्यूजिक और इवन पंजाबी म्यूजिक, टू डू समथिंग डिफरेंट. सो जो मैं फाइनेंस में काम करता पाया सी, एकदम बहुत बड़ा स्विच हो गया. बट इट्स बिन अ वंडरफुल एक्सपीरियंस, इट्स बिन अ लाइफ लॉन्ग लर्निंग एक्सपीरियंस. न्यूयॉर्क सिटी विच रह के म्यूजिक करना, एकदम बहुत वड्डी चेंज करनी. माई फैमिली वॉज सपोर्टिव, माई डैड एक्सपैशली. मेरे प्यो ने मैंने दसिया, इफ तू कुछ चीज करना चाहता है, कोई नवी चीज पेश कर. ते ऑफकोर्स मेरी माँ फिक्र कर दी, हाल तक फिक्र कर दी है, क्योंकि भाई इस रूप च उस कम्युनिटी दे विच तुसी बढ़न दी कोशिश कर रहे हो, सो करे कोई नवी चीज करनी मुश्किल होता है. जो तुसी नवी कोई चीज पेश करो, ऑलवेज यू हैव टू डू समथिंग आउटसाइड द बॉक्स कम्युनिटी विच. सो यू नो, इट्स बीन अ ईयर एंड अ हाफ नाउ, ऑलमोस्ट 2 years. It's wonderful. It's been a very good learning experience. In my BBC the Gayasi, we're able to go to London. You know, I've been able to travel so much, and you know, because of your music, because of my music. Perfect. which is wonderful. We'll definitely talk more to Kabir Singh. And jivein assi aksar is show te gal karde haan, maawan da kam thoda fikr karna hunda hai, but they know the best, you know. Okay, but anyways, let's talk more after a small break. सारा तो फिर स्वागत है. एंड कबीर जी, थैंक यू सो मच फॉर कमिंग. बिल्कुल बहुत अच्छा लग रहा है. एंड सारे मैं इनवाइट कर रही हूँ, प्लीज़ कम ओवर, यू नो देयर इज अ पार्टी गोइंग ऑन हियर. मैं तो आई एम गोइंग टू टेल कबीर के प्लीज़ सिंग फॉर अस, बिकॉज ताकि सबनों पता लगे वॉट वी आर टॉकिंग अबाउट. डू यू माइंड कबीर? ऑफ कोर्स. जो मैं गाना गा लगे, इट्स वेरी पुराना गाना फ्रॉम द 50s, एवरी टाइम वी से गुड बाय. ओके, इट्स वन ऑफ माय फेवरेट्स. Oh, every time we say goodbye, I die a little. Oh, every time we say goodbye, I wonder why a little. Why the gods above me, who must be in the know, oh, they think so little of me, they allow you to go, and when you're near, there's such an air of spring about it. I can hear a lark somewhere begin to sing about it. There's no love so finer, but how strange the change from major to minor every time we say goodbye. So sweet. That's a sweet song, and you have a lovely voice. Thank you. बहुत सोहनी आवाज वाहेगुरु ने बख्शी है, यू नो कुदरत ने बख्शी है. बट मेक द बेस्ट ऑफ इट. या इट्स वेरी स्वीट. सो यू नो जिस तरह तुसी हुण, मैनूं लग रहा सी कि इन्ना सोहना और पुराने गाने अमेरिकन क्लासिक्स,
ਸੋ ਇਹ ਵੀ ਇੱਕ ਥੋੜ੍ਹਾ ਜਿਹਾ ਜਨਰੇਸ਼ਨ ਦੀ ਗੱਲ ਹੈ ਕਿ ਥੋੜ੍ਹਾ ਹੁਣ ਵੀ ਕਿਹਦੇ ਵੱਲ ਜ਼ਿਆਦਾ ਰੁਝਾਵ ਹੈ, ਜਿਵੇਂ ਓਲਡਨ, ਇਟ ਮਸਟ ਬੀ ਅ ਸਰਪ੍ਰਾਈਜ਼ ਟੂ ਮੈਨੀ ਪੀਪਲ ਵੈਨ ਯੂ ਸਟਾਰਟ ਸਿੰਗਿੰਗ ਕਿ ਯੂ ਨੋ ਇੱਕ ਯੰਗ ਬੰਦਾ ਇੱਕ ਪੁਰਾਣਾ ਕਲਾਸਿਕ ਗਾਣਾ ਸੁਣਾ ਰਿਹਾ ਹੈ, ਇੱਕ ਇੱਕ ਸਿੱਖ ਵੀ ਹੋਣਾ, ਫਿਰ ਇੱਕ ਪੁਰਾਣਾ ਜਨਰੇਸ਼ਨ ਦਾ ਵੀ, ਸੋ ਮੈਨੀ ਸਰਪ੍ਰਾਈਜ਼ਸ ਦੇਰ, ਇਜ਼ ਅ ਲੋਟ ਆਫ ਸਰਪ੍ਰਾਈਜ਼ਸ। ਆਈ ਥਿੰਕ ਲੋਕੀ ਜ਼ਿਆਦਾ ਖੁਸ਼ ਹੁੰਦੇ ਨੇ ਕਿ ਵੇਖੋ ਟੈਕਨੋਲੋਜੀ ਨਾਲ ਇੰਨੇ ਜਨਰੇਸ਼ਨ ਇੱਕਦਮ ਕੰਬਾਈਨ ਹੋ ਗਏ ਨੇ। ਦੈਟਸ ਟਰੂ। ਤੇ ਮੈਂ ਮਾਡਰਨ ਗਾਣੇ ਵੀ ਗਾਉਂਦਾ, ਕੰਟੈਂਪਰੇਰੀ ਆਰ ਐਂਡ ਬੀ, ਸੋ ਜੈਜ਼ ਆਲਸੋ, ਜੈਜ਼ ਐਸ ਵੈਲ, ਇੱਕ ਉਹ ਸਾਰਾ ਇਟਸ ਆਲ ਰੂਟਡ ਫਰੋਮ ਕਲਾਸਿਕਲ, ਤੇ ਉਸ ਗੱਲ ਦਾ ਬਹੁਤ ਜ਼ਿਆਦਾ ਮਜ਼ਾ, ਉਸ ਗੱਲ ਦੀ ਐਕਸਪੀਰੀਅੰਸ ਵੀ ਬਹੁਤ ਕਮਾਲ ਦੀ ਹੁੰਦੀ, ਇੱਕ ਪਿਆਰ ਦੀ ਗੱਲ ਹੁੰਦੀ ਹੈ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਲੋਕੀ ਦੱਸਦੇ ਨੇ ਮੈਨੂੰ ਕਿ ਅੱਜ ਕੱਲ੍ਹ ਦਾ ਮਿਊਜ਼ਿਕ ਵਿੱਚ ਪਿਆਰ ਜ਼ਿਆਦਾ ਖਤਮ ਹੋ ਗਿਆ, ਅਤੇ ਉਸ ਗੱਲ ਨੂੰ ਮੈਂ ਸੋਚ ਕੇ ਆਪਣਾ ਮਿਊਜ਼ਿਕ ਬਣਾਉਂਦਾ ਕਿ ਇੱਕ ਔਰਤ ਇਫ ਮੇਰਾ ਗਾਣਾ ਸੁਣ ਕੇ ਖੁਸ਼ ਹੋ ਜਾਵੇ ਪਿਆਰ ਨਾਲ, ਆਈ ਥਿੰਕ ਉਹ ਸਭ ਤੋਂ ਵੱਡੀ ਗੱਲ ਹੈ। ਆਈ ਨੋ, ਆਈ ਮੀਨ ਸਾਰੇ ਸਵਾਲ ਖਤਮ ਹੋ ਜਾਂਦੇ ਹੈ ਕਿ ਯੂ ਨੋ ਯੂ ਫੇਸ ਚੈਲੰਜਸ ਇੰਗਲਿਸ਼ ਗਾਣ ਨਾਲ, ਬਿਕੋਜ਼ ਵੈਨ ਯੂ ਸੇ ਕਿ ਆਈ ਐਮ ਲੋਡਿੰਗ ਲਵ ਇਨ ਇਟ, ਪਿਆਰ ਨਾਲ ਗਾ ਰਹੇ ਹੋ, ਪਿਆਰ ਨਾਲ ਇੰਟੈਂਸ਼ਨਸ ਹੋਦੀਆਂ, ਤੇ ਫਿਰ ਤੇ ਵਾਕਈ ਫਿਰ ਆਪਣੀ ਜ਼ਿੰਦਗੀ ਵਿੱਚ, ਇਫ ਤੁਸੀਂ ਮੇਰੀ ਮਾਂ ਤੇ ਮਾਈ ਮਾਮ ਮਾਈ ਡੈਡ ਮਾਈ ਤਾਇਆ ਦਵਿੰਦਰ ਪ੍ਰਤਾਪ ਸਿੰਘ, ਬਹੁਤ ਜ਼ਿਆਦਾ ਲੋਕ ਮੇਰੇ ਤਾਇਆ ਨੂੰ ਜਾਣਦੇ ਨੇ, ਦਵਿੰਦਰ ਪ੍ਰਤਾਪ ਸਿੰਘ, ਦਾ ਪ੍ਰਤਾਪ ਬ੍ਰਦਰਸ ਐਜ਼ ਆਈ ਮੈਂਸ਼ਨਡ, ਉਹ ਮੈਨੂੰ ਦੱਸਦੇ ਨੇ ਇੱਕ ਮਿਊਜ਼ਿਕ, ਇੱਕ ਸੁਰੀਲਾ ਹੋਣਾ, ਇੱਕ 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 ਗਾਣਾ, ਇੱਕ ਬਹੁਤ ਇੱਕ ਪਿਆਰ ਦੀ ਗੱਲ ਹੈ, ਆਪਣਾ ਦਿਲ ਲਾਉਣਾ ਪੈਂਦਾ, ਇਟਸ ਮੈਨੀ ਆਵਰਸ ਆਫ ਡੈਡੀਕੇਸ਼ਨ, ਇਫ ਤੁਸੀਂ ਇਸ ਗੱਲ ਨੂੰ ਧਿਆਨ ਦਿਓ, ਇਸ ਗੱਲ ਨੂੰ ਪਿਆਰ ਕਰੋ, ਉਹਦਾ ਐਂਡ ਰਿਜ਼ਲਟ ਪਿਆਰ ਹੀ ਹੋਏਗਾ, ਮੋਰ ਪੀਪਲ, ਸਾਡੀ ਜਿਹੜੀ ਯੰਗਰ ਜਨਰੇਸ਼ਨ ਹੈ ਉਹ ਜ਼ਿਆਦਾ ਇਨਕਰੇਜ ਹੋਏਗੀ। ਨੋ ਡੈਫੀਨੇਟਲੀ, ਬਟ ਦੂਜੇ ਪਾਸੇ ਸਾਡੇ ਜਿਹੜੇ ਕਲਚਰ ਦੇ ਵਿੱਚ ਜੋ ਮੈਨੂੰ ਸਮਝ ਹੈ, ਹਾਂਜੀ, ਕਿ ਉਹਦੇ 'ਚ ਬਹੁਤ ਰਿਆਜ਼ ਦੀ ਲੋੜ ਹੈ, ਰਿਆਜ਼ ਦੀ ਬਹੁਤ ਜ਼ਿਆਦਾ। ਸੋ ਵਾਟ ਡੂ ਯੂ ਥਿੰਕ ਤੁਹਾਡੇ ਦ ਕਾਈਂਡ ਆਫ ਮਿਊਜ਼ਿਕ ਯੂਵ ਚੋਜ਼ਨ, ਹਾਂਜੀ, ਕਿ ਉਹ ਗਾਣਾ ਚਾਹੁੰਦੇ, ਉਹਦੇ 'ਚ ਵੀ ਰਿਆਜ਼ ਦੀ ਲੋੜ ਹੈ? ਰਿਆਜ਼ ਦੀ ਲੋੜ, ਯੂ ਦੈਟ ਇਜ਼ ਦ ਡਿਫਰੈਂਸ, ਜਿਹੜੇ ਬੰਦੇ ਜਿਸ ਬੰਦੇ ਨੇ ਮਿਊਜ਼ਿਕ ਵਿੱਚ ਸਕਸੈਸ ਹੋਣਾ, ਹੂ ਵਾਂਟਸ ਟੂ ਚੇਂਜ ਦ ਵਰਲਡ, ਜੋ ਕੁਝ ਨਵੀਂ ਚੀਜ਼ ਪੇਸ਼ ਕਰਨਾ ਚਾਹੁੰਦੇ ਨੇ, ਰਿਆਜ਼, ਇਨਸਾਈਟ, ਇੱਕ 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 ਸੋਚ ਹੋਣੀ, ਦੈਟਸ ਵੈਰੀ ਇੰਪੋਰਟੈਂਟ। ਸੋ ਯੂ ਹੈਵ ਟੂ ਸਪੈਂਡ ਅ ਲੋਟ ਆਫ ਟਾਈਮ ਇਨਟੂ ਦਿਸ, ਯੂ ਹੈਵ ਟੂ ਬੀ ਸਮਥਿੰਗ, ਯੂ ਹੈਵ ਟੂ ਬੀ ਵੈਰੀ ਕ੍ਰੀਏਟਿਵ ਟੂ ਡੂ ਸਮਥਿੰਗ ਨਿਊ, ਬਟ ਵਿਦ ਐਨੀਥਿੰਗ, ਪ੍ਰੈਕਟਿਸ, ਜੋ ਤੁਸੀਂ ਪਾਵੋ ਅੰਦਰ, ਵਟ ਯੂ ਡੂ, ਵਟ ਯੂ ਪੁੱਟ ਇਨਟੂ ਇਟ ਇਜ਼ ਵਟ ਯੂ ਗੈਟ ਆਊਟ, ਜੋ ਸਾਡੀ ਜਨਰੇਸ਼ਨ ਕਹਿੰਦੀ ਹੈ, ਵਟ ਯੂ ਪੁੱਟ ਇਨਟੂ ਇਟ ਇਜ਼ ਵਟ ਯੂ ਗੈਟ ਆਊਟ। ਯਾ, ਤੁਹਾਡੀ ਜਨਰੇਸ਼ਨ ਕਹਿੰਦੀ ਹੈ, ਸਾਡਾ ਵੀ ਹਮੇਸ਼ਾ ਹੀ ਕਹਿੰਦਾ ਸੀ ਵੀ ਜਿੰਨਾ ਗੁੜ ਪਾਓਗੇ ਉਨਾ ਮਿੱਠਾ ਹੋਏਗਾ। ਐਗਜੈਕਟਲੀ, ਸੋ ਇਟਸ ਦ ਸੇਮ। ਲੈਟਸ ਸੀ, ਕੋਈ ਕੁਝ ਗੱਲ ਕਰਨਾ ਚਾਹ ਰਿਹਾ ਹੈ, ਕੌਣ ਨੇ ਉਹ, ਤੇ ਲੈਟਸ ਲਿਸਨ ਟੂ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਅਰਵਿੰਦ ਜੀ, ਸੁਦਰਸ਼ਨ ਜੀ, ਬਹੁਤ ਬਹੁਤ ਸਵਾਗਤ ਹੈ। ਕੀ ਕਹੋਗੇ ਤੁਸੀਂ ਅੱਜ ਕਬੀਰ ਨੂੰ? ਕਬੀਰ ਇਜ਼ ਅ ਵੈਰੀ, ਕਬੀਰ ਹੈਜ਼ ਅ ਵੈਰੀ ਮੈਲੋਡੀਅਸ ਵੌਇਸ, ਬਿਊਟੀਫੁਲ, ਲਵਲੀ ਵੌਇਸ। ਜੀ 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 ਜੀ, ਹਾਂਜੀ, ਕਬੀਰ ਜੀ ਦਾ ਗਾਣਾ ਬਹੁਤ ਮੈਨੂੰ ਪਸੰਦ ਆਇਆ। ਮਿਊਜ਼ਿਕ ਹੈਜ਼ ਨੋ ਏਜ ਐਂਡ ਨੋ ਰਿਲੀਜੀਅਨ, ਤੁਸੀਂ ਕੁਛ ਵੀ ਗਾ ਲਓ, ਬਿਲਕੁਲ ਬਹੁਤ ਅੱਛੀ ਸੋਚ ਹੈ ਜੀ, ਗਾ ਲਓ। ਸਵਾਲ ਇਹ ਵੇ ਕਿ ਲੋਕ ਦੇਖ ਕੇ ਨਾ ਪਰਸਨੈਲਿਟੀ ਸਾਡੀ ਤੇ ਲੇਬਲ ਲਗਾ ਲੈਂਦੇ ਆ ਵੀ ਇਹਨੇ ਹੁਣ ਇਹੋ ਜਿਹਾ ਹੀ ਗਾਣਾ ਗਾਣਾ, ਰਾਈਟ ਜੀ, ਕਿ ਇਹਨੇ ਹੁਣ ਪੰਜਾਬੀ ਗਾਣੇ ਨੂੰ ਦੇਖ ਕੇ ਵੀ ਪੰਜਾਬੀ ਗਾਣਾ ਗਾਏਗਾ, ਉਹਦੇ ਮੂੰਹ ਚ ਇੰਗਲਿਸ਼ ਗਾਣਾ ਨਿਕਲਿਆ। ਹੁਣ ਮੈਂ ਵੀ ਤੁਹਾਡੇ ਵਾਸਤੇ ਦੋ ਲਾਈਨਾਂ ਕਬੀਰ ਜੀ ਪੇਸ਼ ਕਰਨੀ ਆ। ਜੀ ਠੀਕ ਹੈ, ਬਿਊਟੀਫੁਲ, ਪਲੀਜ਼। ਮੈਂ ਤੁਹਾਨੂੰ ਇੰਟਰੋਡਿਊਸ ਕਰਾ ਦਾਂ ਪਹਿਲੇ ਕਬੀਰ ਨੂੰ। ਸੁਦਰਸ਼ਨ ਜੀ ਸਾਡੇ ਬਹੁਤ ਐਡਮਿਟ ਯੂ ਨੋ ਵਿਊਅਰ ਹੈਗੇ ਆ, ਕਦੀ ਮਿਸ ਨਹੀਂ ਕਰਦੇ, ਐਂਡ ਸ਼ੀ ਇਜ਼ ਅ ਵੈਰੀ ਗੁੱਡ ਸਿੰਗਰ, ਵੰਡਰਫੁਲ, ਐਂਡ ਸ਼ੀ ਇਜ਼ ਬੈਥਰੂਮ ਸਿੰਗਰ, ਬਟ ਆਈ ਲਾਈਕ ਇਟ, ਸ਼ੀ ਇਜ਼ ਅ ਯੰਗ 82 ਈਅਰ ਓਲਡ, ਹਾਂਜੀ। ਕਬੀਰ ਜੀ, ਮੁਹੰਮਦ ਰਫੀ ਨੇ ਆਪਣੇ ਇੱਕ ਇੰਗਲਿਸ਼ ਗਾਣਾ ਗਾਇਆ ਸੀ ਵਾਰ ਦੇ ਟਾਈਮ ਤੇ, ਆਲਦੋ ਵੀ ਹੇਲ ਫਰੋਮ ਡਿਫਰੈਂਟ ਲੈਂਡ ਵੀ ਸ਼ੇਅਰ ਵਨ ਅਰਥ ਐਂਡ ਸਕਾਈ ਐਂਡ ਸਨ, ਰਿਮੈਂਬਰ ਫਰੈਂਡਸ ਦ ਵਰਲਡ ਇਜ਼ ਵਨ। Great listening to her, and then she's so witty, she'll have the right thing at the right time. Yes. You know, look at that. Let's see ਹੋਰ ਕੀ ਕਹਿ ਰਹੇ ਨੇ। Hello. ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਮੈਂ ਸ਼ੋਨ ਸਿੰਘ ਬੋਲਦਾ ਜੀ, ਐਲਏ ਤੋਂ। ਹਾਂਜੀ, ਸਵਾਗਤ ਹੈ, ਦੱਸੋ ਕੀ ਕਹਿੰਦੇ ਹੋ ਕਬੀਰ ਨੂੰ ਅੱਜ? ਕਬੀਰ ਬੇਟਾ, ਤੇਰੀ ਆਵਾਜ਼ ਬਹੁਤ ਸ਼ਾਨਦਾਰ ਹੈ, ਬੜੀ ਪਰਮਾਤਮਾ ਨੇ ਤੇਰੇ ਤੇ ਕਿਰਪਾ ਕੀਤੀ ਹੈ, ਤੇਰੀ ਆਵਾਜ਼ ਬੜੀ ਅੱਛੀ ਹੈ। ਜੀ ਜੀ,
ਜੇ ਤੂੰ ਪੰਜਾਬੀ ਵਿੱਚ ਵੀ ਟਰਾਈ ਕਰੇ ਤਾਂ ਬਹੁਤ ਹੀ ਵਧੀਆ ਹੋ ਜਾ, ਸੁਣੇ ਤੇ ਸੁਹਾਗਾ ਹੋ ਸਕਦਾ। ਜੀ ਜੀ ਪੰਜਾਬੀ ਕਮਿਊਨਿਟੀ ਵਿੱਚ ਤੈਨੂੰ ਜੁੜਨਾ ਜ਼ਰੂਰ ਚਾਹੀਦਾ। ਠੀਕ ਹੈ, ਇਸ ਕਰਕੇ ਪੰਜਾਬੀ ਵਿੱਚ ਵੀ ਜ਼ਰੂਰ ਗਾਉਣਾ ਜ਼ਰੂਰ ਤੈਨੂੰ ਚਾਹੀਦਾ। ਮੈਂ ਇਹ ਆਪਦੀ ਬੇਨਤੀ ਕਰਦਾ ਤੈਨੂੰ ਔਰ ਤੇਰਾ ਗ੍ਰੈਂਡ ਫਾਦਰ ਵਾਂਗ ਹੋ ਕੇ ਤੈਨੂੰ ਹਦਾਇਤ ਕਰਦਾ। ਠੀਕ ਹੈ, ਬਹੁਤ ਵਧੀਆ। ਹਾਂ, ਪੰਜਾਬੀ ਵਿੱਚ ਜ਼ਰੂਰ ਗਾਇਓ, ਇੰਗਲਿਸ਼ ਵਿੱਚ ਵੀ ਗਾਇਓ, ਇਹ ਨਹੀਂ ਮੈਂ ਕਹਿੰਦਾ ਵੀ ਇਕੱਲੀ ਇੰਗਲਿਸ਼ ਵਿੱਚ ਹੀ ਗਾਉਣਾ। ਠੀਕ, ਬਹੁਤ ਵਧੀਆ ਸੋਹਣ ਸਿੰਘ ਜੀ, ਥੈਂਕ ਯੂ ਸੋ ਮਚ ਤੁਸੀਂ ਕਾਲ ਕਰਕੇ। ਯੂ ਨੋ ਜਿਵੇਂ ਕਹਿ ਰਹੇ ਨੇ ਮੇਰਾ ਤੂੰ ਬੱਚਾ ਹੈਗਾ ਤੇ ਆਪਣੀ ਵੱਲੋਂ ਯੂ ਨੋ, ਐਂਡ ਆਈ ਐਮ ਸ਼ੋਰ ਇਸ ਤਰ੍ਹਾਂ ਦੀਆਂ ਕਬੀਰ ਤੁਹਾਨੂੰ ਬੜੀਆਂ ਵਾਰੀ ਗੱਲ ਆਉਂਦੀ ਹੋਣੀ ਹੈ। ਯੂ ਨੋ ਨੋਟ ਓਨਲੀ ਕਿ ਤੁਸੀਂ ਜਦੋਂ ਗਾਣਾ ਸ਼ੁਰੂ ਕਰਦੇ ਹੋ ਐਕਸਪੈਕਟੇਸ਼ਨ ਕਿ ਹਾਂ ਜਿਵੇਂ ਸੁਦਰਸ਼ਨ ਜੀ ਨੇ ਕਿਹਾ ਕਿ ਇੱਕ ਅਸੀਂ ਲੇਬਲ ਲਾ ਦਿੰਦੇ ਹਾਂ ਵਿੱਚ ਯੋਰ ਗੋਲ ਇਜ਼, ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਮੈਨੂੰ ਸਮਝ ਆਈ ਕਿ ਇਹਦਾ ਗੋਲ ਹੈ ਕਿ ਮੈਂ ਉਹ ਜਿਹੜਾ ਸਟੀਰੀਓਟਾਈਪ ਹੈ ਨਾ ਉਹਨੂੰ ਤੋੜਨਾ ਜੀ। ਬਟ ਆਈ ਥਿੰਕ ਹੀ ਦਿਸ ਆਲਸੋ ਹੈਜ਼ ਸਮ ਪੁਆਇੰਟ ਯੂ ਨੋ, ਕਿ ਆਪਣੇ ਨਾਲ ਆਈ ਡੋਂਟ ਥਿੰਕ ਤੁਸੀਂ ਟੁੱਟੇ ਹੋਏ ਹੋ, ਜੁੜੇ ਤੇ ਹੋਏ ਹੋ ਬਿਲਕੁਲ ਜੁੜੇ ਹੋਏ ਹਾਂ। ਹਾਂਜੀ ਜੀ, ਸੋ ਵਾਟ ਯੂ ਥਿੰਕ ਕੀ ਕਹੋਗੇ ਇਹਨਾਂ ਨੂੰ? ਅਗਰ ਕਈ ਬੰਦੇ ਕਹਿੰਦੇ ਹੋਣੇ ਤੁਹਾਨੂੰ ਕਿ ਪੰਜਾਬੀ ਚ ਵੀ ਗਾਓ, ਆਵਾਜ਼ ਬੜੀ ਸੋਹਣੀ ਹੈ। ਕੋਸ਼ਿਸ਼ ਕਰਦਾ, ਮੋਰ ਪ੍ਰੈਕਟਿਸ, ਆਈ ਨੀਡ ਮੋਰ ਪ੍ਰੈਕਟਿਸ ਟੂ ਸਿੰਗ ਪੰਜਾਬੀ, ਬਟ ਆਈ ਡੂ। ਮੈਂ ਜਿਹੜਾ ਸਾਡੇ ਮੁਹੰਮਦ ਰਫੀ ਹੋ ਗਏ, ਕਿਸ਼ੋਰ ਕੁਮਾਰ, ਆਈ ਡੂ ਲਵ ਕਲਾਸਿਕਲ, ਸੋ ਮੈਂ ਉਹਦੀ ਵੀ ਕੋਸ਼ਿਸ਼ ਕਰਾਂਗਾ, ਆਈ ਵਿਲ ਡੂ, ਆਈ ਵਿਲ ਡੂ ਮਾਈ ਬੈਸਟ। ਠੀਕ ਹੈ, ਠੀਕ ਹੈ, ਬਹੁਤ ਵਧੀਆ। ਸੋ ਟੈਲ ਮੀ ਮੋਰ ਅਬਾਊਟ, ਲਾਈਕ ਤੁਸੀਂ ਹੁਣ ਆਪਣੀ ਜਰਨੀ ਦੱਸੀ ਕਿ ਪਹਿਲੇ ਤੁਸੀਂ ਜਿਵੇਂ ਬਲੂਮਬਰਗ 'ਚ ਜੋਬ ਕੀਤੀ, ਇੱਕ ਘੜੀ ਐਸੀ ਆਈ ਤੁਹਾਨੂੰ ਲੱਗਿਆ ਦਿਸ ਇਜ਼ ਨੋਟ ਫੋਰ ਮੀ, ਲੈਟ ਮੀ ਡੂ ਵਟ ਆਰ ਮਾਈ ਸੋਲ ਇਜ਼ ਸੇਇੰਗ। ਸੋ ਜਦੋਂ ਉਹ ਕੀਤਾ, ਪੇਰੈਂਟਸ ਨੇ ਸਾਥ ਦਿੱਤਾ, ਬਾਹਰੋਂ ਕਿਸ ਤਰ੍ਹਾਂ ਦਾ ਰਿਸਪੋਂਸ ਉਸ ਵੇਲੇ ਮਿਲਿਆ ਕਿ ਜੋਬ, ਇਟ ਮਸਟ ਬੀ ਮਨ ਚ ਆਉਂਦਾ ਤੇ ਹੋਣਾ ਕਿ ਜਬ ਜੋਬ ਪ੍ਰੋਪਰਲੀ ਜਿਹਨੇ ਬਿਲਸ ਪੇ ਕਰਨੇ ਹੈ ਉਹ ਛੋੜ ਕੇ ਮੈਂ ਕੁਛ ਸਟਾਰਟ ਕਰਿਆ, ਕੁਛ ਵੀ ਸਟਾਰਟ ਕਰਨ ਵੇਲੇ ਇੱਕ ਵੇਲ ਇੱਕਦਮ ਤੇ ਪੈਸੇ ਬਣਦੇ ਨਹੀਂ। ਸੋ ਹਾਊ ਵਾਸ ਦੈਟ ਟ੍ਰਾਂਜੀਸ਼ਨ? ਇਟ ਵਾਸ ਅ ਲੋਟ ਸਮੂਦਰ ਦੈਨ ਆਈ ਥੌਟ। ਮੈਨੂੰ ਆਫ ਕੋਰਸ ਮੁਸ਼ਕਲਾਂ ਆਉਂਦੀਆਂ ਨੇ, ਬਟ ਮੈਨੂੰ ਪਤਾ ਸੀ ਇੱਕ ਮੇਰਾ ਗੋਲ ਹੈ, ਮੈਂ ਗੋਲ ਆਪਣਾ ਪੂਰਾ ਕਰਨਾ ਜੀ, ਜੋ ਮੈਂ ਆਪਣੇ ਫੈਮਿਲੀ ਵਾਸਤੇ ਇੱਕ ਗੱਲ ਹੈ, ਮੈਂ ਆਪਣੇ ਫੈਮਿਲੀ ਦੀ ਮਦਦ ਕੀਤੀ ਹੈ ਪੂਰੇ ਰਾਜ ਕੇ, ਜੋ ਉਹ ਪਹਿਲੇ ਬੜੇ 80s 90s ਤੋਂ ਬਹੁਤ ਕੀਰਤਨ ਕੀਤਾ ਹੋਇਆ ਸੀ, ਅਤੇ ਉਹ ਸਾਰੇ ਰਿਕਾਰਡਿੰਗਸ ਮੈਂ ਪਹਿਲੇ ਯੂਟਿਊਬ ਬਣਾਇਆ, ਫੇਸਬੁੱਕ ਬਣਾਈ, ਇੰਸਟਾਗ੍ਰਾਮ ਬਣਾਈ, ਵੈਬਸਾਈਟ ਆਪਣੀ ਫੈਮਿਲੀ ਵਾਸਤੇ ਬਣਾਈ। ਉਸ ਗੱਲ ਨਾਲ ਫਿਰ ਮੈਨੂੰ ਇੰਟਰਨੈਟ ਦੀ ਬਹੁਤ ਸਮਝ ਆਈ ਕਿ ਮਾਰਕੀਟਿੰਗ ਕਿੰਝ ਕਰਨੀ ਹੈ। ਉਸ ਹਿਸਾਬ ਨਾਲ ਫਿਰ ਮੈਂ ਆਪਣੇ ਵਾਸਤੇ ਜੋ ਮੈਂ ਆਪਣੀ ਫੈਮਿਲੀ ਵਾਸਤੇ ਕੀਤਾ ਆਪਣੇ ਵਾਸਤੇ ਵੀ ਨਾਲ ਕਰ ਦਿੱਤਾ। ਸੋ ਇੱਕ ਮਿਊਜ਼ਿਕ ਬਿਜ਼ਨਸ ਹੀ ਹੈ, ਐਨੀਥਿੰਗ ਇਜ਼ ਅ ਬਿਜ਼ਨਸ ਇਫ ਤੁਸੀਂ ਬਹੁਤ ਸੀਰੀਅਸ ਹੋ ਪ੍ਰੋਫੈਸ਼ਨਲੀ ਕਰਨਾ ਤੇ ਇਟ ਹੈਜ਼ ਟੂ ਪੇ ਯੋਰ ਬਿਲਸ ਟੂ, ਯੂ ਨੋ, ਹਾਂਜੀ ਸੱਚੀ ਗੱਲ, ਹਾਂਜੀ। ਸੋ ਉਸ ਦੋ ਸਕਿੱਲਸ ਜੋ ਮੈਂ ਸਿੱਖਿਆ ਉਹ ਦੈਟ ਆਈ ਅਪਲਾਈਡ ਟੂ ਮਾਈ ਓਨ ਮਿਊਜ਼ਿਕ, ਤੇ ਯੂ ਨੋ ਸਕਸੈਸ ਤੇ ਆਉਂਦੀ ਹੈ ਇਫ ਤੁਸੀਂ ਪੂਰੀ ਮਿਹਨਤ ਕਰੋ, ਬਟ with anything if tusi pyar nal karna chahunde ho you have to do right. a lot of hard work, but that reminds me kabir ke jis tarah tusi keh rahe ho ke sare bade saalan to jis tarah tusi keh rahe ho music which involved this but aaj kal da jada world hai oh bada importantly ke how do you market yourself, so agar tusi digital world ch nahi jande te tusi piche reh jande ho kithe, so that's what you did for the family. Banda piche reh janda hai ji, ek isi ਯੂਨੋ ਇੰਨਾ ਕੀਰਤਨ ਕੀਤਾ ਹੋਇਆ ਸਾਰੀ ਦੁਨੀਆ ਵਿੱਚ, ਸਾਡੇ ਮੈਨੀ ਫੋਲੋਅਰਸ ਨੇ ਪ੍ਰਤਾਪ ਬ੍ਰਦਰਸ ਦੇ, ਉਹ ਜਦੋਂ ਅਸੀਂ ਇੰਸਟਾਗ੍ਰਾਮ 'ਤੇ ਆਏ ਅਤੇ ਫੇਸਬੁੱਕ ਲਾਈਵ 'ਤੇ ਗਏ, ਇੱਕ ਸਾਡਾ ਇੱਕ ਵੀਕਲੀ ਸ਼ੋਅ ਹੋ ਗਿਆ ਸੰਡੇ 'ਤੇ, ਅਸੀਂ ਕੀਰਤਨ ਕਰਦੇ ਸੀ ਅਤੇ ਦੁਨੀਆ ਬਹੁਤ ਜ਼ਿਆਦਾ ਖੁਸ਼ ਹੁੰਦੀ ਸੀ। ਫਿਰ ਜਦੋਂ ਅਸੀਂ ਲਾਈਵ ਹੋਣੇ ਸ਼ੁਰੂ ਹੋ ਗਏ, ਜੋ ਸਾਡੇ ਪੁਰਾਣੇ ਦੋਸਤ ਉਸਤਾਦ ਤਾਫੂ ਖਾਨ ਸਾਹਿਬ, ਉਸਤਾਦ ਗੁਲਾਮ ਅਲੀ, ਅਸੀਂ ਜਦੋਂ ਯੂਨੋ ਗਜ਼ਲ, ਠੁਮੜੀ, ਦਾਦਰਾ, ਅਸੀਂ ਜਦੋਂ ਇਸ ਚੀਜ਼ਾਂ ਆਪਣੇ ਇੰਟਰਨੈਟ 'ਤੇ ਪਾਈਆਂ, ਇੱਕਦਮ ਬਹੁਤ ਵੱਡੇ ਪਾਪੂਲਰ ਹੋ ਗਏ। ਅਤੇ ਜਦੋਂ ਜੋ ਮੇਰੀ ਫੈਮਿਲੀ ਹੈ ਪ੍ਰਤਾਪ ਬ੍ਰਦਰਸ, ਇਹ ਹੁਣੇ ਅਸੀਂ ਬਰਮਿੰਘਮ ਤੋਂ ਵਾਪਸ ਆਏ ਹਾਂ UK ਵਿੱਚ, you know that made history, it made history, jo 550th Guru Nanak Dev ji da janm din si, oh celebration kiti, so utthe thoda dasso kis tarah di opportunity si thodi family nu? Bahut vaddi si, Birmingham University vich pura ek hafta samagam hoya, seva hoyi, langar chalya, I think over 3,000 or 4,000 bande aaye every single day, to the live network television, you know, the broadcast bhi hoyi, jede ਸੰਤ ਮਹਿੰਦਰ ਸਿੰਘ, ਭਾਈ ਮਹਿੰਦਰ ਸਿੰਘ UK ਰਹਿਣ ਵਾਲੇ, ਨਿਸ਼ਕਾਮ ਸੈਂਟਰ, ਉਹਨੇ ਸਾਨੂੰ ਬੁਲਾਇਆ, ਅਸੀਂ ਕੀਰਤਨ ਕੀਤਾ, ਅਤੇ ਜਦੋਂ ਲੋਕਾਂ ਨੇ ਸੁਣਿਆ
ਰੌਗ ਰੌਗ ਬੇਸਿਕ ਇਨ ਕਲਾਸਿਕਲ ਗੁਰਮਤ ਸੰਗੀਤ ਮੈਂ ਕਹਿੰਦਾ ਇੰਨੀ ਅੱਛੀ ਰਿਐਕਸ਼ਨ ਸਾਨੂੰ ਆਈ ਸੋ ਲਾਈਵ ਉੱਥੇ ਚਲੀ ਜਾ ਰਿਹਾ ਸੀ ਲਾਈਵ ਚਲੀ ਗਿਆ ਇੱਕ ਐਵਰੀ ਡੇ ਸਾਡਾ ਕੀਰਤਨ ਹੁੰਦਾ ਸੀ ਆਫਟਰਨੂਨ ਔਰ ਨਾਈਟ ਟਾਈਮ ਤੇ ਜਦੋਂ ਮੇਰੇ ਤਾਏ ਨੇ ਕੀਰਤਨ ਸੁਣਾਇਆ ਜੋ ਸਾਡਾ ਅਨੰਦ ਸਾਹਿਬ ਅਸੀਂ ਪੜ੍ਹਿਆ ਜੋ ਅਸੀਂ ਸਵੇਰ ਦੇ ਆਸਾ ਦੀ ਵਾਰ ਪੜ੍ਹੀ ਅਸੀਂ ਇੱਕ ਜੋ ਤੁਹਾਡੀ ਜਨਰੇਸ਼ਨ ਅਤੇ ਸਾਡੀ ਵੀ ਜਨਰੇਸ਼ਨ ਇੱਕ ਇੱਕ ਜੁੜ ਗਏ ਅਤੇ ਲੋਕ ਕਹਿੰਦੇ ਸੀ ਐਂਡ ਦਾ ਕੀਰਤਨ ਖਤਮ ਹੋ ਜਾਂਦਾ ਅਤੇ ਜੋ ਅਸੀਂ ਉਸ ਕੀਰਤਨ ਉਸ ਲੈਵਲ ਦੀ ਕੀਰਤਨ ਉਸ ਲੈਵਲ ਦਾ ਕਲਾਸਿਕਲ ਇੰਡੀਅਨ ਮਿਊਜ਼ਿਕ ਦੀ ਬਹੁਤ ਅਸੀਂ ਯੂ ਨੋ ਅਸੀਂ ਦੈਟਸ ਆਰ ਬੈਕਗਰਾਊਂਡ ਉਹ ਸਾਡੇ ਰੂਟਸ ਹੈ ਅਤੇ ਜੋ ਅਸੀਂ ਕੀਰਤਨ ਸੁਣਾਇਆ ਦੁਨੀਆਂ ਨੇ ਸੁਣਿਆ ਅਤੇ ਦੁਨੀਆਂ ਦੀ ਇੰਨੀ ਅੱਛੀ ਰਿਐਕਸ਼ਨ ਆਈ ਬਹੁਤ ਸੁਣਿਆ ਇਸ ਚੀਜ਼ ਬਾਰੇ ਹੋਰ ਗੱਲ ਕਰਾਂਗੇ ਬਿਕੋਜ਼ ਇਹ ਵੀ ਇੱਕ ਬਖਸ਼ਿਸ਼ ਹੈ ਕਿ ਯੂ ਨੋ ਇਹ ਸੇਵਾ ਮਿਲਣੀ ਉੱਥੇ ਜਾ ਕੇ ਸੋ ਆਈ ਵਾਂਟ ਟੂ ਹੀਅਰ ਮੋਰ ਅਬਾਊਟ ਦਿਸ ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਵੈਲਕਮ ਬੈਕ ਸੋ ਯੂ ਨੋ ਲੈਟਸ ਸੀ ਇਹ ਕੀ ਕਹਿ ਰਹੇ ਨੇ ਤੁਹਾਨੂੰ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਅਰਵਿੰਦ ਜੀ ਤੇ ਸਤਿ ਸ਼੍ਰੀ ਅਕਾਲ ਕਬੀਰ ਬੇਟਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਗੁਰਦੀਪ ਜੀ ਦੱਸੋ ਕੀ ਹਾਲ ਤੇ ਕੀ ਕਹਿੰਦੇ ਹੋ ਕਬੀਰ ਨੂੰ ਕਬੀਰ ਨੂੰ ਵੈਸੇ ਮੈਂ ਪਹਿਲੀ ਵਾਰੀ ਸੁਣਿਆ ਮੈਂ ਨਹੀਂ ਪਹਿਲਾਂ ਸੁਣਿਆ ਪਰ ਇੰਨਾ ਯੰਗ ਮੁੰਡਾ ਔਰ ਇੰਨੀ ਇਹਨੂੰ ਆਪਣੇ ਘਰ ਦੇ ਵਿੱਚੋਂ ਸਭ ਕੁਛ ਮਿਲਿਆ ਜਾਣੀ ਜੋ ਸੰਸਕਾਰ ਮਿਲੇ ਸਾਰੇ ਘਰ ਵਿੱਚੋਂ ਵੀ ਮਿਲੇ ਆ ਤੇ ਇੱਕ ਗੱਲ ਹੁੰਦਾ ਕਿ ਮਾਪਿਆਂ ਨੇ ਸਲਾਹ ਦੇਣੀ ਹੁੰਦੀ ਆ ਕਹਿੰਦੇ ਨਾ ਕਿਸੇ ਦੀ ਸਲਾਹ ਨਾਲ ਰਸਤੇ ਜ਼ਰੂਰ ਮਿਲਦੇ ਆ ਪਰ ਮੰਜ਼ਿਲ ਤਾਂ ਖੁਦ ਦੀ ਮਿਹਨਤ ਨਾਲ ਹੀ ਮਿਲਦੀ ਹੈ ਉਹ ਬੱਚੇ ਨੇ ਖੁਦ ਦੀ ਮਿਹਨਤ ਰਸਤੇ ਜ਼ਰੂਰ ਉਹਨਾਂ ਨੇ ਦੱਸੇ ਮਾਂ ਪਿਓ ਨੇ ਚਾਚੇ ਤਾਇਆਂ ਨੇ ਦਾਦੇ ਨੇ ਦਾਦੀ ਨੇ ਪਰ ਮੰਜ਼ਿਲ ਤਾਂ ਇਹਨਾਂ ਨੂੰ ਖੁਦ ਦੀ ਮਿਹਨਤ ਨਾਲ ਮਿਲੀ ਹੈ ਨਾ ਹੈਲੋ ਜੀ ਜੀ ਬਿਲਕੁਲ ਤੁਹਾਡੀ ਆਵਾਜ਼ ਸਭ ਨੂੰ ਪਹੁੰਚ ਰਹੀ ਹੈ ਦੂਜੀ ਗੱਲ ਹੈ ਕਿ ਖੰਭਾਂ ਵਿੱਚ ਕੁਝ ਨਹੀਂ ਹੁੰਦਾ ਉਡਾਨ ਤਾਂ ਹੌਸਲਿਆਂ ਤੇ ਹੁੰਦੀ ਆ ਤੇ ਇਹ ਬੱਚੇ ਦਾ ਹੌਸਲਾ ਬਹੁਤ ਬੁਲੰਦ ਹੈ ਇਹਨੇ ਉਡਾਨ ਭਰ ਲਈ ਹੈ ਤੇ ਹੁਣ ਦੇਖੋ ਕਿੱਥੇ ਤੱਕ ਪਹੁੰਚਦਾ ਜ਼ਰੂਰ ਮੈਂ ਤੇ ਬੜਾ ਖੁਸ਼ ਹਾਂ ਇਹਨੂੰ ਸੁਣ ਕੇ ਕਿ ਇੱਕ ਨਵੇਕਲੀ ਚੀਜ਼ ਇਹਨੇ ਪੇਸ਼ ਕੀਤੀ ਆ ਹਰੇਕ ਪੰਜਾਬੀ ਜਦੋਂ ਸਟੇਜ ਤੇ ਆਉਂਦਾ ਹੈ ਹਰ ਆਦਮੀ ਦੇ ਜ਼ਿਹਨ ਵਿੱਚ ਹੁੰਦਾ ਹੈ ਕਿ ਪੰਜਾਬੀ ਗਾਣਾ ਗਾਏਗਾ ਜਾਂ ਹਿੰਦੀ ਗਾਏਗਾ ਇਹਨਾਂ ਨੇ ਜੋ ਕਿਹਾ ਤੇ ਪਰ ਇਹਨਾਂ ਨੇ ਇੱਕ ਨਵੇਕਲੀ ਚੀਜ਼ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜੋ ਕਿ ਬਹੁਤ ਔਖੀ ਆ ਬਹੁਤ ਔਖੀ ਆ ਅਸੀਂ ਕਿੰਨੀ ਵੀ ਅੰਗਰੇਜ਼ੀ ਬੋਲਦੇ ਹਾਂ ਫਿਰ ਵੀ ਸਾਨੂੰ ਉਹ ਇਹਨਾਂ ਵਾਰੀ ਬੋਲਣੀ ਅਜੇ ਤੱਕ ਨਹੀਂ ਆਈ ਪਰ ਇਹਨੇ ਤਾਂ ਬਹੁਤ ਬੜਾ ਕੁਛ ਇੰਨੀ ਉਮਰ ਚ ਕਰ ਦਿੱਤਾ ਜਿਹੜੀ ਕਿ ਆਉਣ ਵਾਲੀ ਜਨਰੇਸ਼ਨ ਲਈ ਇੱਕ ਦੱਸਣ ਲਈ ਕਿ ਅਸੀਂ ਪੰਜਾਬੀ ਕੀ ਹਾਂ ਸਿੱਖ ਕਿਹੜੀ ਕੌਮ ਹੈ ਇਹਨਾਂ ਨੇ ਇੱਕ ਪਹਿਲਾ ਸਟੈਪ ਜਿਹੜਾ ਚੱਕਿਆ ਆ ਉਹ ਸਾਡੀ ਪੰਜਾਬੀ ਕੌਮ ਨੂੰ ਉੱਚਾ ਲਿਜਾਣ ਦੇ ਲਈ ਉਹਦੀ ਪਹਿਚਾਣ ਦੇ ਲਈ ਜ਼ਰੂਰੀ ਹੈ ਔਰ ਇਹਨਾਂ ਨੇ ਕਰ ਦਿੱਤਾ ਮੈਂ ਬੱਚੇ ਨੂੰ ਬਹੁਤ ਬਹੁਤ ਇਸ ਗੱਲ ਦਾ ਧੰਨਵਾਦ ਕਰਦਾ ਔਰ ਬਹੁਤ ਸਿਫਤ ਕਰਦਾ ਥੈਂਕ ਯੂ ਸੋ ਮਚ ਗੁਰਦੀਪ ਜੀ ਬਿਲਕੁਲ ਯੂ ਨੋ ਕਬੀਰ ਬਹੁਤ ਸਾਰੀਆਂ ਵਿਸ਼ਿਜ਼ ਔਰ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ ਅਤੇ ਡੈਫੀਨੇਟਲੀ ਤੁਸੀਂ ਬਹੁਤ ਉੱਚਾ ਜਾਓਗੇ ਔਰ ਜਿਸ ਤਰ੍ਹਾਂ ਇਹ ਕਹਿ ਰਹੇ ਹਾਂ ਐਗਰੀ ਵਿਦ ਹਿਮ ਕਿ ਯੂ ਆਰ ਬੀਂਗ ਦ ਬਿਗਨਰ ਔਰ ਕਹਿੰਦੇ ਨਾ ਇਨੀਸ਼ੀਏਟਰ ਆਫ ਸੋ ਮੈਨੀ ਅਦਰ ਜਿਹੜੇ ਬੱਚੇ ਹੈਗੇ ਆ ਜਿਹੜੇ ਸੋਚਦੇ ਹੋਣੇ ਆ ਪਰ ਲੱਗਦਾ ਹੋਣਾ ਕਿ ਨਹੀਂ ਨਹੀਂ ਨਾ ਕਰ ਮੈਂ ਜਿਹੜੇ ਬੱਚੇ ਸੁਣਦੇ ਪਏ ਨੇ ਜਿਹੜੀ ਨੈਕਸਟ ਜਨਰੇਸ਼ਨ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਡੋਂਟ ਲੈਟ ਐਨੀਥਿੰਗ ਸਟੋਪ ਯੂ ਜੋ ਤੁਹਾਡੀ ਮਨ ਦੀ ਗੱਲ ਹੈ ਨਾ ਉਹ ਕਰੋ ਇਫ ਯੂ ਇਫ ਤੁਸੀਂ ਪੂਰੀ ਕੋਸ਼ਿਸ਼ ਕਰਦੇ ਪਏ ਹੋ ਯੂ ਕੈਨ ਡੂ ਐਨੀਥਿੰਗ ਯੂ ਵਾਂਟ ਟੂ ਡੂ ਇਫ ਤੁਸੀਂ ਇੰਗਲਿਸ਼ ਗਾਣਾ ਗਾਉਣਾ ਚਾਹੁੰਦੇ ਹੋ ਇਫ ਤੁਸੀਂ ਸਪੋਰਟਸ ਖੇਡਣਾ ਚਾਹੁੰਦੇ ਹੋ ਇਫ ਯੂ ਵਾਂਟ ਟੂ ਬੀ ਅ ਸਾਇੰਟਿਸਟ ਇਫ ਯੂ ਵਾਂਟ ਟੂ ਬੀ ਅ ਡਾਕਟਰ ਔਰ ਲੋਇਰ ਅ ਟੀਚਰ ਇਫ ਯੂ ਵਾਂਟ ਟੂ ਗੋ ਟੂ ਦ ਇਫ ਯੂ ਵਾਂਟ ਟੂ ਗੋ ਟੂ ਦ ਮੂਨ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਬਟ ਮਿਹਨਤ ਕਰੋ ਮਿਹਨਤ ਕਰੋ ਐਂਡ ਯੂ ਕੈਨ ਡੂ ਐਨੀਥਿੰਗ ਐਂਡ ਲਿਸਨ ਟੂ ਯੂਰ ਹਾਰਟ ਐਂਡ ਲਿਸਨ ਟੂ ਯੂਰ ਹਾਰਟ ਰਾਈਟ ਸਾਰਿਆਂ ਦਾ ਫਿਰ ਸਵਾਗਤ ਹੈ ਵੈਲਕਮ ਬੈਕ ਕਬੀਰ ਸਿੰਘ ਜੀ ਐਂਡ I was thinking ki family di thonu support mili hor kis tarah di support thonu mili hai jide ch thonu lagda hai ki you know jadon thode down moments hunde hai low moments hundi hai ki you know struggle hai it's a new world kyunki you nobody has done this haan ji you know not too many people have done this so tusi jadon oh feel karde ho te what is your anchor kithe thonu take kithe mildi hai ki you know I go back to what is your support system here my support system I mean of course my family jo meri family hai oh te dilon pyar karde ne te jo very close with my cousins as well jo my sisters and my all my brothers as well you know oh mainu same gal dasde ne ke jo tu karda pya
you can only do it. Tu hi kar sakda, so we are behind you 100%. Te jo actually sadi Indian community hai, jo other sadi Indian artists nu main janda, oh both achhi support dinde ne. Achhe. Jede Punjabi gaan wale ne, jo jede naal modern music vi bande ne. Ek mera bahut achha dost hai Raginder, California rehnda. Wonderful violin player. He's a producer. He's a singer as well. Oh vi bahut achha you know support dinda. Our families are very close. But jede artists hunde ne ek dusre nu bahut jyada support karde ne. That's wonderful to very know. Kyunki you know professional support ta bahut same. Professional support ta bahut achha hunda te jede mere fans ne actually jede right. Instagram te bahut achhe messages paunde ne encouragement dinde ne jede loki comment paunde ne you know direct message bhejde ne ke jo kabir tu karda pya kari ja ke jo tu you are opening our eyes to so much more right. India to bahut jyada loki sanu aur loki mainu likhde ne ke aisi pehli wari suniya english gaana kuch sikh munda ga ke gaanda pya that's lovely this support definitely it's so good par koi challenges koi negative comments aa jande jehde which put you on the other side ke hai hai kyon aa gaya o te milde rehnde ne o that o zindagi di ik gall hai ke acche samay vi aunde ne pyare samay vi aa jande ne but o main jyada dhyan nahi dinda I mean बंदे की आदत है बंदा पढ़ लैंदा बट मैं जो मैं ज्यादा खुश रहने वाला आई से ऑप्टिमिस्टिक ते मैं मोस्टली आई यूजिंग एज एनकरेजमेंट मैं चाहता सी सिख हो के एक गल है जो सी जो मैं गांदा इट्स सिख कौम वधदा right they you know loki people understand ke sikh who are sikh sardar is pag paake ek sadi shaan hai ek sadi khushi hai pag paake so sikh kaun di jyada no you know, you're right kyunki assi badi wari eh kehnde rehne ha kabir ke apni community naal assi bolna vicharna te hai hi hai hai but assi jab tak bahar nahi ja ke bolange gal karange vicharange ਤਾਂ ਤੱਕ ਸਾਡੇ ਬਾਰੇ ਉਹਨਾਂ ਨੂੰ ਨਹੀਂ ਪਤਾ ਲੱਗੇਗਾ ਹਾਂਜੀ ਸੋ ਤੁਸੀਂ ਇਨ ਅਵੇ ਉਹੀ ਕਰ ਰਹੇ ਹੋ ਕਿ ਨੋ ਜਿਹੜੀ ਅਫਰੀਕਨ ਅਮਰੀਕਨ ਕਮਿਊਨਿਟੀ ਹੈ ਸਪੈਨਿਸ਼ ਕਮਿਊਨਿਟੀ ਇੰਗਲਿਸ਼ ਕਮਿਊਨਿਟੀ ਐਨੀ ਨਾਰਥ ਅਮਰੀਕਨ ਕਮਿਊਨਿਟੀ ਥੀਸ ਜਦੋਂ ਉਹ ਵੇਖਦੇ ਨੇ ਕਿ ਇਸ ਸਿੱਖ ਗਾਣਾ ਗਾਉਂਦਾ ਪਿਆ ਐਂਡ ਹੀ ਇਸ ਡੂਇੰਗ ਮਾਡਰਨ 뮤직 ਪੀਪਲ ਰਿਸਰਚ ਕਰਦੇ ਨੇ ਕਿ ਸਿੱਖ ਹੂ ਇਜ਼ ਵਟ ਇਜ਼ ਹੂ ਇਜ਼ ਅ ਸਿੱਖ ਵਟ ਦੇ ਬਲੀਵ ਇਨ you know that's it's all humanity no that is very nice because I remember my son and my daughter had sang in an NBA game haan ji and people had come to us ki acha turban wali ki hai they wanted to know more about us then the jo education hundi hai that's the most beautiful thing ki jo the people learn about different religions different people that is the most important thing yeah no that's lovely so ਤੁਸੀਂ ਵੀ ਆ ਬਈ ਮੁੰਡਾ ਘਰ ਆਇਆ ਹੈ ਕੋਈ ਗੱਲਬਾਤ ਕਰੋ ਇਹਨਾਂ ਨਾਲ ਜ਼ਰੂਰ ਕਾਲ ਕਰੋ ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਤੁਸੀਂ ਇਹਦੇ ਨਾਲ ਕਾਲ ਕਰਕੇ ਗੱਲ ਜ਼ਰੂਰ ਕਰੋ ਸਾਰਿਆਂ ਦਾ ਫਿਰ ਸਵਾਗਤ ਹੈ ਗੱਲ ਹੋ ਰਹੀ ਹੈ ਕਬੀਰ ਸਿੰਘ ਸਿੰਗਰ ਐਂਡ ਮਾਡਲ ਬੇਸਡ ਇਨ ਨਿਊਯਾਰਕ ਐਂਡ ਕਬੀਰ ਮੈਨੂੰ ਦੱਸੋ ਤੁਸੀਂ ਜਿਹੜਾ ਤੁਹਾਡਾ ਮਿਊਜ਼ਿਕ ਹੈਗਾ ਉਹਦੇ ਬਾਰੇ ਕੁਝ ਹੋਰ ਦੱਸੋ ਲਾਈਕ ਯੈਸ you know your passion and your music and kede projects jehde hun hage hain thode kol hage hain ya the best project you've done yes tell me more about all that so this year mainu do bahut achhe opportunities mil gaye se pehle main january de mahine vich main pehle tvhr te baithya si ji te that was wonderful they invited me see we talked about family you know same topic english singing in english challenges and then we I was invited to the bbc london which jere the punjabi hit squad they call themselves and that was also a wonderful opportunity just I had new music we showed the new music oh we both acha reya te jo mera pehla album isi inu ep kehnde ha it's 5 songs oh main october de mahine vich hopefully I will release that October's end so I'm very excited shad maybe there's a punjabi song on there too okay so which will be very interesting I'm going to feature my family as well the Pratap brothers so we're very excited about that opportunity all the very best for that yes. We look forward to that that will be wonderful so I'm very excited this is a good collection of music very different each song will be very different from each other so I was introduced to you when on Turban Day yes. New York day you know times square te jada hanji Durban Day da bahut acha ok ek bahut wonderful opportunity see inne duniya aayi see to see right. and to gain exposure about sikhi te once again jadon main english gaana gaya jadon main stage te shuru hoya te naal band vi see right most of the people jede side te turde pe see
ਉਹ ਦੁਨੀਆ ਸਾਰੀ ਇਕੱਠੀ ਹੋ ਗਈ ਜਿਹੜੇ ਦੁਨੀਆ ਤੋਂ ਆਉਂਦੇ ਆ ਟਾਈਮ ਸਕੁਅਰ ਸੋ ਡਾਈਵਰਸ ਤੇ ਜਦੋਂ ਸੁਣਦੇ ਪਏ ਸੀ ਪੀਪਲ ਸਟਾਰਟ ਡਾਂਸਿੰਗ ਦੈਟ ਵਾਸ ਅ ਡ੍ਰੀਮ ਕਮ ਟਰੂ ਮੋਸਟ ਆਰਟਿਸਟ ਵਾਸ ਦਿਸ ਇਫ ਯੂ ਆਸਕ ਥੈਮ ਔਰ ਹਰ ਹਿਮ ਔਰ ਹਰ ਯੂ ਵਾਂਟ ਟੂ ਪਰਫਾਰਮ ਇਨ ਟਾਈਮ ਸਕੁਅਰ ਐਬਸੋਲੂਟਲੀ ਦੈਟ ਵਾਸ ਅ ਡ੍ਰੀਮ ਕਮ ਟਰੂ ਯਾ ਵੈਨ ਆਈ ਹਰਡ ਯੂ ਆਈ ਸੈਡ ਆਈ ਵਾਂਟ ਦਿਸ ਬੋਏ ਔਨ ਮਾਈ ਸ਼ੋਅ ਥੈਂਕ ਯੂ ਸਰ ਥੈਂਕ ਯੂ ਮੈਂ ਇੰਟਰੋਡਿਊਸ ਕਰਾ ਸਕਾਂ ਆਪਣੀ ਜਸਟ ਗੱਲਬਾਤ ਦੀ ਫੈਮਿਲੀ ਨਾਲ ਸੋ ਗ੍ਰੇਟ ਲੈਟ ਮੀ ਸੀ ਕੌਣ ਕੀ ਕਹਿ ਰਿਹਾ ਤੁਹਾਡੇ ਨਾਲ ਕੀ ਗੱਲ ਕਰਨਾ ਚਾਹੁੰਦੇ ਨੇ ਹੈਲੋ ਸਤਿਕਾਲ ਰਵਿੰਦਰ ਜੀ ਸਤਿਕਾਲ ਜੀ ਕੌਣ ਬੋਲ ਰਹੇ ਹੋ ਮੈਂ ਕਸ਼ਮੀਰ ਬੋਲਦੀ ਸਿਆਟਲ ਤੋਂ ਤੇ ਕਬੀਰ ਬੱਚੇ ਨੂੰ ਵੀ ਬਹੁਤ ਬਹੁਤ ਪਿਆਰ ਜੀ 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 ਹਾਂਜੀ ਅੱਜ ਅਰਵਿੰਦ ਜੀ ਤੁਸੀਂ ਬਿਲਕੁਲ ਇੱਕ ਅਲੱਗ ਜਿਹੀ ਚੀਜ਼ ਲੈ ਕੇ ਆਏ ਹੋ ਬਹੁਤ ਚੰਗਾ ਲੱਗਾ ਤੇ ਮੈਂ ਰਿਕੁਐਸਟ ਕਰੂੰਗੀ ਕਬੀਰ ਜੀ ਨੂੰ ਤੇ ਸਾਨੂੰ ਪੰਜਾਬੀ ਜਾਂ ਹਿੰਦੀ ਗਾਣੇ ਦੀਆਂ ਕੁਛ ਲਾਈਨਾਂ ਜ਼ਰੂਰ ਸੁਣਾਉਣ ਹੁਣੇ ਭਾਵੇਂ ਮੁਸ਼ਕਿਲ ਹੋ ਜਾਏਗਾ ਹੁਣੇ ਸ਼ਾਇਦ ਮੁਸ਼ਕਿਲ ਹੋ ਜਾਏ ਮੈਨੂੰ ਕੋਈ ਯਾਦ ਨਹੀਂ ਆਉਂਦਾ ਪਿਆ ਮੈਂ ਸੋਚਦਾ ਪਿਆ ਚਲੋ ਠੀਕ ਹੈ ਚਾਹੇ ਦੋ ਹੀ ਲਾਈਨਾਂ ਸੁਣਾਓ ਜ਼ਰੂਰ ਸੁਣਾਓ ਠੀਕ ਹੈ ਜੀ ਸਮਾਂ ਥੋੜਾ ਰਹਿ ਗਿਆ ਤੇ ਕਸ਼ਮੀਰ ਜੀ ਬਹੁਤ ਵਧੀਆ ਪਰ ਇਹਨਾਂ ਨੇ ਕਿਹਾ ਕਿ ਐਲਬਮ ਆਏਗੀ ਤੇ ਕੋਸ਼ਿਸ਼ ਕਰਨਗੇ ਕਿ ਇੱਕ ਪੰਜਾਬੀ ਸੌਂਗ ਵੀ ਉਹਦੇ 'ਚ ਯੂ ਨੋ ਅਗਰ ਪਾ ਸਕਦੇ ਨੇ ਚਲੋ ਮੈਂ ਇੱਕ ਲਾਈਨ ਸੁਣਾ ਦੇਣਾ ਠੀਕ ਹੈ ਘਰ 'ਚ ਬੈਠੇ ਹਾਂ ਕੋਈ ਚੱਕਰ ਨਹੀਂ ਹਾਂਜੀ ਕੌਣ ਹੈ ਜੋ ਸਪਨੋ ਮੇ ਆਇਆ ਕੌਣ ਹੈ ਜੋ ਦਿਲ ਮੇ ਸਮਾਇਆ just a small line very nice very nice thank you at least kashmir ji thodi you know ik puri te karti but of course you know thank you so much for that and kabir addressing to kids mainu lagda hai jive jis main thonu dekhya main ki apna bachcha english ch ga reha hai na sona ga reha hai haan ji so what do you have to tell kids you know kids keh lo any ke chote sirf youngsters adults who are passionate about music haan ji ਮੈਂ ਪਹਿਲੇ ਵੀ ਕਹਿੰਦਾ ਪਿਆ ਸੀ ਜਿਹੜੀ ਯੰਗ ਜਨਰੇਸ਼ਨ ਹੈ ਫੋਲੋ ਯੂਰ ਹਾਰਟ ਬਟ ਜਿਹੜੇ ਸਾਡੇ ਇੰਡੀਅਨ ਪੇਰੈਂਟਸ ਸੁਣਦੇ ਪਏ ਨੇ ਆਪਣੇ ਬੱਚਿਆਂ ਨੂੰ ਇਨਕਰੇਜ ਕਰੋ ਐਜ਼ ਮੱਚ ਐਜ਼ ਪੋਸੀਬਲ ਕਿ ਟੂ ਟਰਾਈ ਡਿਫਰੈਂਟ ਥਿੰਗਸ ਯੂ ਨੋ ਇੱਕ ਸਾਡੀ ਇੱਕ ਸਟੀਰੀਓਟਾਈਪ ਹੈ ਜੀ ਇੱਕ ਡਾਕਟਰ ਲੋਇਰ ਇੰਜੀਨੀਅਰ ਪਰ ਆਪਣੇ ਬੱਚਿਆਂ ਨੂੰ ਇਨਕਰੇਜ ਕਰੋ ਗੋ ਇਨ ਟੂ ਪੋਲੀਟਿਕਸ ਗੋ ਇਨ ਟੂ ਐਜੂਕੇਸ਼ਨ ਗੋ ਇਨ ਟੂ ਰਿਸਰਚ ਜੋ ਤੁਹਾਡੇ ਮਨ ਦੀ ਗੱਲ ਹੈ ਯੂ ਸ਼ੁੱਡ ਪਰਸੂ ਇਟ ਇਨਕਰੇਜ ਯੂਰ ਬੱਚੇ because they have been given this wonderful opportunity to go to college to go to university and to challenge you know what is known about Sikhi what is known about you know our faith about South Asians altogether jo whatever the bachcha wants to do encourage them tell them to pursue their passion 100% no that's lovely because gal just assi pehle bhi kehsi agar it comes from your heart and you happy assi chahnde ki apne bachchan waste khush rahen hai na aur jive mainu main hamesha kehndi hai ki it's a blessing when you don't think you're working you know tusi kam kar rahe ho thode bills pay kar rahe ha thoda kam but tusi inne khush ho ki tonu lagda ki main ta ek leisure de vich ho kar rahe ha matlab I want to do this khushi honi chahiye when you wake exactly. up I am excited to do and to tackle this so agar aisa kuch hunda hai ki tusi apne passion aur apne you know what your soul likes ਉਹ ਉਹਨੂੰ ਅਸੀਂ ਪ੍ਰੋਫੈਸ਼ਨਲ ਵੇ ਨਾਲ ਕਰ ਸਕਦੇ ਹਾਂ ਦੈਟਸ ਡੈਫੀਨਿਟਲੀ ਅ ਬਲੇਸਿੰਗ ਪ੍ਰਾਈਸਲੈਸ ਇਫ ਯੂ ਕੈਨ ਡੂ ਦੈਟ ਐਵਰੀ ਡੇ ਇਫ ਤੁਸੀਂ ਉਸ ਗੱਲ ਨੂੰ ਪਰਸੂ ਕਰ ਸਕਦੇ ਹੋ ਐਵਰੀ ਡੇ ਯੂਰ ਰਿਚ ਸੋ ਡੈਫੀਨਿਟਲੀ ਕਬੀਰ ਦਾ ਮੈਸੇਜ ਜ਼ਰੂਰ ਸਾਡੇ ਸਾਰੇ ਪੇਰੈਂਟਸ ਵੱਲ ਕਿ ਜੋ ਬੱਚਾ ਕਰਨਾ ਚਾਹੁੰਦਾ ਹੈ ਕਿਉਂਕਿ ਉਹ ਖੁਸ਼ ਹੋਏਗਾ ਤੇ ਉਹ ਦੈਟ ਆਲ ਕਮਸ ਬੈਕ ਰਿਫਲੈਕਟਸ ਐਂਡ ਯੂ ਨੋ ਉਹ ਰੇਡੀਏਟ ਜ਼ਰੂਰ ਹੋਏਗਾ ਤੇ ਯੂ ਨੋ ਲਵਲੀ It was so nice to meet you, to Thank sit you. With you, Kabir. Thank you. And I'm hoping to look, you know, listen to your album soon. Thank you so much. So, and to anyone who wants to find me, like internet, the digital, Facebook, Instagram, YouTube, it's always Kabir. Always A-L-W-Y-S, Kabir, K-A-B-I-R. Acha, always Kabir. Thank you guys. Follow me. And yeah, thank you so much. Thank you so much. Lovely sitting with you all. And jis tarah kabir ne kiya follow karo apne bachchan nu bhi dassyo in case they are not listening to us right now so do share with your kids ke assi aaj ki gallan kitiyan hain te kabir de friends hor sare zarur banao thank you so much kabir sara da you know is vele hun waste innai sat shri akal